ਤੁਸੀਂ ਕਹਿ ਰਹੇ ਸੀ ਗੋਡੇ ਦੁਖਦੇ ਆ, ਫਿਰ ਵੀ ਆਏ ਹੋ। ਹਾਂ ਜੀ ਹਾਂ ਜੀ, ਖਾਣਾ ਬਾਬਾ ਜੀ ਆਪਣੇ ਵਿੱਚ ਜਾਇਦਾਦਾਂ ਬਚਾਉਣਾ, ਵਿੱਚ ਰੋਟੀ ਬਚਾਉਣਾ ਬਾਬਾ ਜੀ, ਹੈ ਜੀ ਮਜਬੂਰੀ ਹੈ ਸਾਡੀ, ਜੇ ਰੋਟੀ ਖੋਈ ਗਈ ਸਾਡੀ। ਇਹੋ ਜਿਹੇ ਰਾਜ ਦੀ ਉਮੀਦ ਕੀਤੀ ਸੀ ਤੁਸੀਂ ਵੀ ਇਹੋ ਜਿਹਾ ਰਾਜਾ ਸਾਨੂੰ? ਨਾ, ਸਾਨੂੰ ਅਸੀਂ ਕੋਈ ਉਮੀਦ ਨਹੀਂ ਸੀ ਕੀਤੀ ਵੀ ਇਹੋ ਜਿਹਾ ਰਾਜਾ ਮਿਲੂਗਾ, ਪਰ ਇਹ ਸਾਰਿਆਂ ਨਾਲ ਮਾੜਾ ਮਿਲੇਗਾ, ਇਹਨੇ ਕੋਈ ਉਹ ਨਹੀਂ। ਮਹਾਰਾਜਾ ਰਣਜੀਤ ਸਿੰਘ ਆਪ ਜਦੋਂ ਕਾਲ ਪੈਂਦਾ ਸੀਗਾ, ਘਰ ਸਿਰ 'ਤੇ ਚੱਕ ਕੇ ਲੋਕਾਂ ਦੇ ਘਰੇ ਅੰਨਦਾਤਾ ਪਹੁੰਚਾਉਂਦਾ ਸੀ ਦਾਣੇ। ਹਰੀ ਕ੍ਰਾਂਤੀ ਨੇ ਕੀ ਸੁੱਖ ਲਿਆਂਦਾ ਹੈ ਕਿ ਜਾਂ ਫਿਰ ਲੋਕਾਂ ਨੂੰ? ਕ੍ਰਾਂਤੀ ਨੇ ਸਾਨੂੰ ਕੇਰਾਂ ਤਾਂ ਐਂ ਸੀਗਾ ਵੀ ਸੁੱਖ ਹੋ ਗਿਆ, ਪਰ ਹਰੀ ਕ੍ਰਾਂਤੀ ਨੇ ਸਾਨੂੰ ਜਮ੍ਹਾਂ ਹੀ ਪੱਟਤਾ। ਕਿਉਂ? ਲੋਨ ਦੇਣ ਲੱਗ ਕੇ ਕਿ ਕੋਈ ਲੋਨ ਨਹੀਂ ਸੀ ਚੱਕਦਾ, ਜੇ 10 ਰੁਪਈਏ ਬਚ ਗਏ ਤਾਂ ਸਾਲ ਭਰ ਮੁੱਕਦੇ ਨਹੀਂ ਸੀ, ਕੋਈ ਖਰਚਾ ਨਹੀਂ ਸੀ, ਪੱਠਾ ਨਹੀਂ। ਅਤੇ ਅੱਜ ਜਿਹੜਾ ਪਾਣੀ ਸਾਡਾ ਪ੍ਰਦੂਸ਼ਣ ਹੋ ਗਿਆ, ਸਾਡੀ ਪੜ੍ਹਾਈ ਖਤਮ ਹੋ ਗਈ ਹੈ, ਸਾਡੇ ਹੋਰ ਮੰਡੀਆਂ ਖਤਮ ਹੋ ਗਈਆਂ, ਕਿਹੜੀਆਂ ਚੀਜ਼ਾਂ ਅਸੀਂ ਕਿੰਨੀਆਂ ਕੁ ਗਿਣ ਕੇ ਦੱਸੀਏ ਵੀ ਜਿਹੜੀਆਂ ਸਾਡੀਆਂ, ਸਾਡੀ ਨੌਜਵਾਨੀ ਖਤਮ ਹੋ ਚੁੱਕੀ ਹੈ, ਨਸ਼ਿਆਂ ਨਾਲ ਖਤਮ ਹੋ ਗਈ, ਕੁਛ ਵਿਦੇਸ਼ਾਂ 'ਚ ਚਲੀ ਗਈ ਹੈ। ਜੇ ਸਾਡਾ ਇੱਥੇ ਕਾਰੋਬਾਰ ਚੰਗਾ ਹੋਏ ਤਾਂ ਸਾਨੂੰ ਵਿਦੇਸ਼ਾਂ 'ਚ ਜਾਣ ਦੀ ਕੀ ਲੋੜ ਹੈ ਬੱਚਿਆਂ ਨੂੰ ਭੇਜਣ? ਪੱਲੇ ਤਾਂ ਕੱਖ ਵੀ ਨਹੀਂ ਬਚਿਆ ਭਾਈ, ਅਸੀਂ ਤਾਂ ਬਸ ਇੱਕ ਸ਼ਰਮ ਦੇ ਮਾਰੇ ਉਹ ਕਰਦੇ ਹਾਂ ਵੀ ਜੇ ਅਸੀਂ ਬਚ ਜਾਈਏ ਮਾੜੇ ਮੋਟੇ, ਖਾਣ ਨੂੰ ਵੀ ਨਹੀਂ ਕੁਛ ਮਿਲਦਾ। ਅੱਗੇ ਬਰਾਨੀ ਫਸਲ ਹੋ ਜਾਂਦੀ ਸੀ, ਬਰਾਨੀ ਛੋਲੇ ਤਾਂ ਖਤਮ ਹੋ ਗਏ, ਸਰ੍ਹੋਂ ਨਹੀਂ ਹੁੰਦੀ ਗੀ, ਹਰੇਕ ਚੀਜ਼ ਬਨਾਉਟੀ ਹੋ ਚੱਲੀ। ਉਹ ਟਰਾਲੀ ਪਾਲੀ ਹੈ ਜਿੱਥੇ ਬਜ਼ੁਰਗ ਬੈਠੇ ਹੋਏ ਨੇ, ਸਟੇਜ ਇੱਥੋਂ ਕਾਫੀ ਦੂਰ ਹੈ, ਫਿਰ ਵੀ ਸਟੇਜ 'ਤੇ ਇੱਕ ਗੇੜਾ ਲਾ ਆਉਂਦੇ ਨੇ। ਬਾਪੂ ਕਹਿੰਦੇ ਨੇ ਸਾਡੇ ਗੋਡੇ ਵੀ ਦੁਖਦੇ ਆ, ਪਰ ਫਿਰ ਵੀ ਇੱਥੇ ਸ਼ੰਭੂ 'ਤੇ ਬੈਠੇ ਹੋਏ ਨੇ ਅਤੇ ਅੱਗੇ ਜਾਣ ਦੀ ਵੀ ਤਿਆਰੀ ਜਿਹੜੀ ਉਹਨਾਂ ਦੀ ਹੈਗੀ ਆ। ਸੋ ਗੱਲਬਾਤ ਕਰ ਲੈਂਦੇ ਆ, ਸਾਰੇ ਬਜ਼ੁਰਗ ਬੈਠੇ, ਇੱਕ ਵਾਰ ਤੁਹਾਨੂੰ ਤਸਵੀਰ ਦਿਖਾ ਦਿੰਦੇ ਆ। ਬਾਪੂ ਜੀ ਕਿੱਥੋਂ ਆਏ ਹੋ ਤੁਸੀਂ? ਅਸੀਂ ਸੀੜ ਚਾਪੜ ਤੋਂ, ਸੀੜ ਪਿੰਡ ਹੈ ਜੀ ਸਾਡਾ। ਅੱਛਾ ਜੀ, ਕਿਹੜਾ ਜ਼ਿਲ੍ਹਾ ਹੈ ਬਾਬਾ ਜੀ? ਪਟਿਆਲਾ ਜੀ। ਅੱਛਾ ਜੀ, ਕੀ ਨਾਮ ਕੀ ਹੈਗਾ ਤੁਹਾਡਾ? ਜੱਗਾ ਸਿੰਘ। ਤੇ ਬਾਪੂ ਜੀ ਤੁਸੀਂ ਕਹਿ ਰਹੇ ਸੀ ਗੋਡੇ ਦੁਖਦੇ ਆ, ਫਿਰ ਵੀ ਆਏ ਹੋ? ਹਾਂ ਜੀ ਹਾਂ ਜੀ, ਆਉਣਾ ਬਾਬਾ ਜੀ ਆਪਣੇ ਵਿੱਚ ਜਾਇਦਾਦਾਂ ਬਚਾਉਣਾ, ਵਿੱਚ ਰੋਟੀ ਬਚਾਉਣਾ ਬਾਬਾ ਜੀ, ਹੈ ਜੀ ਮਜਬੂਰੀ ਹੈ ਸਾਡੀ, ਜੇ ਰੋਟੀ ਖੋਈ ਗਈ ਸਾਡੀ। ਪਿਛਲੇ ਅੰਦੋਲਨ 'ਚ ਵੀ ਗਏ ਸੀ? ਹਾਂ ਜੀ ਹਾਂ ਜੀ, ਹੁਣ ਵੀ ਆਏ ਹੋ? ਹਾਂ ਜੀ, 8 ਮਹੀਨੇ ਕੀ ਹੋਇਆ ਜੀ, ਪਿਛਲੇ ਅੰਦੋਲਨ ਲੱਗੀ 8 ਮਹੀਨੇ ਲਗਾਤਾਰ ਰਹੇ ਹਾਂ। ਸਾਰੇ ਬਾਬੇ ਆਏ ਸੀ ਪਿਛਲੇ ਅੰਦੋਲਨ? ਸਾਰੇ ਆਏ ਸੀ ਜੀ, ਭਾਂਡੇ ਧੋਤੇ, ਹੋਰ ਤਾਂ ਅਸੀਂ ਕਰਨ ਜੋਗਰੇ ਨੀ ਕੁਛ, ਜਾਂ ਬੈਠੇ ਆ ਸੰਗਤ ਦੇ ਵਿੱਚ ਬਹਿ ਜਾਂਦੇ ਹਾਂ। ਬਾਪੂ ਜੀ ਇੰਨੀ ਉਮਰ ਤੁਹਾਡੀ ਹੋ ਗਈ ਹੈ, ਗੋਡੇ ਚੱਲਦੇ ਨਹੀਂ ਹੈ, ਤੇ ਫਿਰ ਵੀ ਤੁਹਾਡਾ ਹੌਸਲਾ ਬੁਲੰਦ? ਹਾਂ ਜੀ, ਹੌਸਲਾ ਬੁਲੰਦ ਕੀ ਕਰੀਏ ਕੀ ਜੀ, ਹੌਸਲਾ ਬੁਲੰਦ ਕਰਨਾ ਪਵੇਗਾ, ਹੈ ਜੀ ਰੋਜੀ ਰੋਟੀ ਦਾ ਸਵਾਲ ਹੈ। ਕੀ ਕਹਿਣਾ ਸਰਕਾਰ ਨੂੰ ਜਾਂ ਮੋਦੀ ਨੂੰ, ਪ੍ਰਧਾਨ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਕਿੰਨੇ ਦਿਨ ਤੁਹਾਨੂੰ ਹੋ ਗਏ ਇੱਥੇ ਬੈਠਿਆਂ ਨੂੰ, ਕੀ ਲੱਗਦਾ ਹੈ ਵੀ ਤੁਹਾਡੀ ਇੰਨੀਆਂ ਮੁਸ਼ਕਤਾਂ ਮਿਹਨਤਾਂ ਜਿਹੜੀਆਂ ਨੇ, ਇੱਕ ਤਾਂ ਉਹਦਾ ਮੁੱਲ ਨਹੀਂ ਪੈਂਦਾ, ਇੱਕ ਉੱਤੋਂ ਆ ਕੇ ਤੁਸੀਂ ਇੱਥੇ ਅੰਦੋਲਨ ਕਰਨਾ ਪੈਂਦਾ, ਤਾਂ ਦੇਸ਼ ਦਾ ਜਿਹੜਾ ਰਾਜਾ ਆ ਉਹ ਤੁਹਾਡੇ ਪ੍ਰਤੀ ਕਿਹੋ ਜਿਹੀ ਸੋਚ ਰੱਖ? ਮੋਦੀ ਸਾਹਿਬ ਦੀ ਸੋਚ ਮਾੜੀ ਹੈ ਸਾਡੇ ਪ੍ਰਤੀ, ਸਾਡੇ ਵਾਸਤੇ ਤਾਂ ਬਹੁਤ ਸੋਚ ਮਾੜੀ ਹੈ, ਬਹੁਤ ਸੋਚ ਮਾੜੀ ਹੈ ਜੀ। ਬੇਟਾ ਉਹ ਸੋਚਦਾ ਹੁੰਦਾ ਸੀ ਇੱਥੇ ਕੀ ਕਰਨਾ ਹੁੰਦਾ ਸੀ, ਸਾਡਾ ਕੰਮ ਹੀ ਨਹੀਂ ਸੀ ਇੱਥੇ ਆਉਣ ਦਾ, ਅਸੀਂ ਤਾਂ ਹੁਣ ਮਰਦੇ ਹਾਂ ਆਏ ਹਾਂ ਕਿ ਵੀ ਮਰੇ ਤਾਂ ਪਏ ਹਾਂ, 75 ਸਾਲ ਦੀ ਉਮਰ ਹੈਗੀ, ਗੋਡੇ ਗਿੱਟੇ ਦੁਖਦੇ ਆ, ਟਰਾਲੀਆਂ 'ਤੇ ਮਸਾਂ ਚੜ੍ਹਦੇ ਹੈਗੇ, ਇਸੇ ਕਰਕੇ ਆਏ ਹਾਂ ਕਿ ਵੀ ਸਾਡੀਆਂ ਜਾਇਦਾਦਾਂ ਬਚ ਜਾਣ, ਸਾਨੂੰ ਭਾਅ ਮਿਲ ਜਾਣ, ਅਸੀਂ ਰੋਟੀ ਖਾਂਦੇ ਹੋ ਜਾਈਏ। ਤੁਹਾਡੀਆਂ ਉਮਰਾਂ ਗੁਜ਼ਰ ਗਈਆਂ, ਪਰ ਆਉਣ ਵਾਲੀਆਂ ਪੀੜ੍ਹੀਆਂ ਹੈ ਜਿਹੜੀਆਂ, ਉਹਨਾਂ ਦੇ ਪੱਲੇ ਪਾ ਕੇ? ਹਾਂ, ਉਹਨਾਂ ਦੇ ਪੱਲੇ ਵਾਸਤੇ ਅਸੀਂ ਆਉਣੇ, ਆਉਣ ਨੂੰ ਨਹੀਂ ਤਾਂ ਸਾਨੂੰ ਕੀ ਉਹ ਸੀਗਾ। ਬਾਕੀ ਜਦੋਂ ਭਾਅ ਹੀ ਨਾ ਮਿਲੇ, ਇੱਕ ਸਾਲ 'ਚ ਸਾਡੀਆਂ ਤਾਂ ਫਸਲਾਂ ਖਾਂਦੇ ਰੇਟ ਖਤਮ ਹੋ ਗਿਆ, ਸਾਡਾ ਖਰਚਾ ਵੀ ਨਹੀਂ ਮੁੜਨਾ। ਇਹੋ ਜਿਹੇ ਰਾਜ ਦੀ ਉਮੀਦ ਕੀਤੀ ਸੀ ਤੁਸੀਂ ਵੀ ਇਹੋ ਜਿਹਾ ਰਾਜਾ ਸਾਨੂੰ? ਨਾ, ਸਾਨੂੰ ਅਸੀਂ ਕੋਈ ਉਮੀਦ ਨਹੀਂ ਸੀ ਕੀਤੀ ਵੀ ਇਹੋ ਜਿਹਾ ਰਾਜਾ ਮਿਲੂਗਾ, ਪਰ ਇਹ ਸਾਰਿਆਂ ਨਾਲ ਮਾੜਾ ਮਿਲੇਗਾ, ਇਹਨੇ ਕੋਈ ਉਹ ਨਹੀਂ। ਮਹਾਰਾਜਾ ਰਣਜੀਤ ਸਿੰਘ ਆਪ ਜਦੋਂ ਕਾਲ ਪੈਂਦਾ ਸੀਗਾ, ਘਰ ਸਿਰ 'ਤੇ ਚੱਕ ਕੇ ਲੋਕਾਂ ਦੇ ਘਰੇ ਅੰਨਦਾਤਾ ਪਹੁੰਚਾਉਂਦਾ ਸੀ ਦਾਣੇ। ਅੱਜ ਤੱਕ ਸਿੱਖ ਆਪਣੇ ਉਸ ਰਾਜੇ ਨੂੰ ਨਹੀਂ ਭੁੱਲੇ ਜੀ, ਜਦੋਂ ਸੇਵਾ ਕਰਦਾ ਸੀ ਉਹ,
ਕਾਲ ਚ ਇਸੇ ਕਰਕੇ ਤਾਂ ਭੁੱਲੇ ਨਹੀਂ। ਤੇ ਤਾਂ ਜਿਹੜਾ ਲੋਕਾਂ ਨੂੰ ਕਹਿੰਦਾ ਸੀ ਮੈਂ 6,000 ਰੁਪਇਆ 3 ਮਹੀਨਿਆਂ 'ਚ ਦਿਆ ਕਰੂੰ ਉਹ ਵੀ ਨਹੀਂ ਦਿੰਦਾ, ਇੱਕਤੀ ਤਾਂ ਬੰਦ ਕਰਤਾ। ਮੈਂ ਪੁੱਛ ਕੇ ਆਇਆ ਸੀ ਇੱਕ ਦਿਨ ਬੈਂਕ ਵਾਲਿਆਂ ਤੋਂ, ਕਹਿੰਦੇ ਬਾਬਾ ਉਹ ਤਾਂ ਆਉਂਦਾ ਹੀ ਨਹੀਂ, ਹੁਣ ਆਇਆ ਵੀ ਨਹੀਂ ਗਾ, ਕਿੱਥੇ ਅੱਗੇ 12ਵੇਂ ਮਹੀਨੇ 'ਚ ਆ ਜਾਂਦਾ ਸੀ। ਕਿਸਾਨਾਂ ਨੂੰ ਭਰਮਾ ਰਹੇ ਨੇ। ਹਾਂ ਜੀ, ਕਿਸਾਨ ਭਰਮਾ ਰਹੇ ਹੈ ਜੀ। ਬਾਪੂ ਸੇ ਤੁਸੀਂ ਵੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੁਣਿਆ ਹੀ ਹੈ? ਸੁਣਿਆ ਜੀ, ਪੜ੍ਹਿਆ ਜੀ, ਇਤਿਹਾਸ ਪੜ੍ਹਿਆ ਸੁਣਿਆ। ਹਾਂ ਜੀ, ਤਾਂ ਉਸ ਰਾਜ ਨੂੰ ਅੰਦਰੋਂ ਜਿਹੜਾ ਉਹ ਵਿਸਾਰ ਨਹੀਂ ਸਕੇ, ਉਹੋ ਜਿਹਾ ਰਾਜਾ ਤੁਹਾਨੂੰ ਲੱਗਦਾ ਕਿਤੇ ਹੋਊਗਾ? ਨਹੀਂ ਜੀ, ਨਹੀਂ ਹਸਣ ਨਹੀਂ ਪੈਦਾ, ਨਹੀਂ ਹੋ ਸਕਦਾ ਜੀ, ਨਹੀਂ ਹੋ ਸਕਦਾ, ਨਹੀਂ ਹੋ ਸਕਦਾ। ਦੁਨੀਆਂ 'ਚ ਉਹ ਜਿਹਾ ਰਾਜਾ ਕਿੱਥੇ ਹੋ ਸਕਦਾ? ਉਹ ਜਿਹਾ ਤਾਂ ਨਾ, ਉਹ ਤਾਂ ਉਹਨਾਂ ਦੇ ਪੈਰ ਵਰਗੇ ਵੀ ਨਹੀਂ ਆਉਂਦੇ ਤੂੰ। ਹਾਂ ਜੀ, ਬਹੁਤ ਜਾਣੇ ਉਦੋਂ ਤਾਂ ਮੰਦੇ ਮੰਦੇ ਹੀ ਹੁੰਦੇ ਜਾਂਦੇ ਆ, ਮੰਦੇ ਮੰਦੇ ਹੀ ਆਉਂਦੇ ਜਾਂਦੇ ਆ। ਕੋਈ ਇਹੋ ਜਿਹਾ ਰਾਜਾ ਨਹੀਂ ਆਇਆ ਵੀ ਜਿਹੜਾ ਜਾ ਕੇ ਜਨਤਾ ਦੀ ਕੋਈ ਬਾਂਹ ਫੜ ਲੇ। ਬਾਪੂ ਅੱਜ ਸਿੱਖ ਰੁਲਦੇ ਫਿਰਦੇ ਨੇ ਆਪਣੇ ਰਾਜੇ ਤੋਂ ਬਿਨਾਂ? ਹਾਂ ਜੀ, ਰੁਲਦੇ ਰੁਲਦੇ ਫਿਰਦੇ, ਬਿਲਕੁਲ ਠੀਕ ਹੈ ਜੀ, ਰੁਲਦੇ ਫਿਰਾਂ। ਜੇ ਕੋਈ ਚੰਗਾ ਰਾਜਾ ਹੁੰਦਾ ਤਾਂ ਅੱਜ ਸੜਕਾਂ ਤੇ ਨਾ ਹੁੰਦੇ? ਹਾਂ ਜੀ, ਨਾ ਹੁੰਦੇ, ਨਾ ਹੁੰਦੇ ਜੀ। ਕਿਸੇ ਨੇ ਨਹੀਂ ਸੜਕ ਤੇ ਆਉਣਾ ਸੀ ਕਿ ਸਾਨੂੰ ਕਿਹੜਾ ਚਾਅ ਹੈਗਾ ਵੀ ਅਸੀਂ ਸੜਕ ਤੇ ਬੈਠ ਗਏ। ਅੱਜ ਤਾਂ ਭੁੱਖ ਤੇ ਤੁਹਾਡਾ ਭੁੱਖੇ ਤੇ ਐਂ ਮਰਦੇ ਇੱਥੇ ਬੈਠੇ ਹਾਂਗੇ, ਬਾਕੀ ਘਰੇ ਵੀ ਜਵਾਕ ਕਹਿੰਦੇ ਆ ਤੁਸੀਂ ਆਉਂਦੇ ਨਹੀਂ ਗੇ, ਕੀਤਾ ਵੀ ਕੀ ਜਾਵੇ, ਜਦੋਂ ਸਾਡੀਆਂ ਫਸਲਾਂ ਤਾਂ ਖਤਮ ਕਰੀ ਜਾਂਦਾ। ਹਾਂ, ਮਰਦੇ ਹੀ ਮਰਦੇ ਹਾਂ ਜੀ, ਦੋਨੇ ਪਾਸਿਆਂ ਤੋਂ ਸਾਡੇ ਹੱਥਾਂ 'ਚ ਖੋਹੀ ਜਾਂਦਾ ਜਿਹੜਾ ਸਾਡੇ ਕੋਲ ਕੁਛ ਹੈਗਾ, ਮਰਾਂਗੇ ਫਿਰ ਹੋਰ ਕੀ ਕਰਾਂਗੇ ਜੀ, ਕੁਛ ਖਾ ਕੇ ਮਰ ਜਾਂਗੇ ਜਾਂ। ਜਦੋਂ ਹਰੀ ਕ੍ਰਾਂਤੀ ਆਈ ਤੁਸੀਂ ਸ਼ਾਇਦ ਦੇਖੀ ਹੋਊਗੀ, ਜਦੋਂ ਸ਼ੁਰੂਆਤ ਹੋਈ ਸੀਗੀ, ਹਰੀ ਕ੍ਰਾਂਤੀ ਨੇ ਕੀ ਸੁੱਖ ਲਿਆਂਦਾ ਹੈ ਕਿ ਜਾਂ ਫਿਰ ਲੋਕਾਂ ਨੂੰ? ਕ੍ਰਾਂਤੀ ਨੇ ਸਾਨੂੰ ਕੇਰਾਂ ਤਾਂ ਐਂ ਸੀਗਾ ਵੀ ਸੁੱਖ ਹੋ ਗਿਆ, ਪਰ ਹਰੀ ਕ੍ਰਾਂਤੀ ਨੇ ਸਾਨੂੰ ਜਮਾਂ ਹੀ ਪੱਟਤਾ। ਕਿਉਂ? ਲੋਨ ਦੇਣ ਲੱਗ ਗਏ ਕਿ ਕੋਈ ਲੋਨ ਨਹੀਂ ਸੀ ਚੱਕਦਾ, ਜੇ 10 ਰੁਪਈਏ ਬਚ ਗਏ ਤਾਂ ਸਾਲ ਭਰ ਮੁੱਕਦੇ ਨਹੀਂ ਸੀ, ਕੋਈ ਖਰਚਾ ਨਹੀਂ ਸੀ, ਪੱਠਾ ਨਹੀਂ ਸੀ, ਬਲਦਾਂ ਦੀ ਖੇਤੀ ਸੀ, ਉੱਠਾਂ ਦੀ, ਘਰੇ ਗੁਆਰੇ ਦਾ ਨੀਰਾ ਹੋ ਜਾਂਦਾ ਸੀ, ਬਲਦਾਂ ਨੂੰ ਦਾਣੇ ਛੋਲੇ ਹੋ ਜਾਂਦੇ ਸੀਗੇ, ਵਾਹੀ ਬੀਜੀ ਜਾਂਦੇ ਸੀ ਬੇਟਾ। ਨਿਆਣੇ ਪੜ੍ਹਦੇ ਸੀਗੇ ਪਾਠਸ਼ਾਲਾ ਦੇ? ਨਿਆਣੇ ਪੜ੍ਹਦੇ ਹੁੰਦੇ ਸੀ, ਹਾਂਜੀ। ਉੱਥੇ ਖਰਚਾ ਨਹੀਂ ਸੀ ਕੋਈ? ਨਾ, ਉੱਥੇ ਤਾਂ ਸਾਰਾ 8ਵੇਂ ਤੋਂ 1 ਰੁਪਇਆ ਲੱਗਦਾ ਸੀ ਫੀਸ ਦਾ ਮਹੀਨੇ ਦਾ, ਪਹਿਲਾਂ ਤਾਂ 5-4 ਪੈਸੇ ਹੀ ਹੁੰਦੇ ਸੀਗੇ, ਕੋਈ ਫੀਸ ਨਹੀਂ ਸੀ। ਹੁਣ ਤਾਂ ਸਰਕਾਰੀ ਫੀਸਾਂ ਵੀ ਚੱਕਤੀਆਂ, ਬਾਕੀ ਪ੍ਰਾਈਵੇਟਾਂ ਨੇ ਤਾਂ ਜਮਾਂ ਸਿਰੇ ਹੀ ਮਾਰਿਆ ਕੰਮ, ਕੀ ਬੱਚੇ ਪੜ੍ਹਾ ਲੂ। ਉਦੋਂ ਤਾਂ ਕਿਸਾਨ ਇੱਕ ਹਿਸਾਬ ਨਾਲ ਆਪਣੇ ਘਰ ਹੀ ਉਗਾਉਂਦਾ ਸੀ, ਆਪਣੇ ਘਰ ਹੀ ਖਾਂਦਾ ਸੀ, ਕੋਈ ਬਾਹਰੋਂ ਕੋਈ ਚੀਜ਼ ਖਰੀਦਣ ਦੀ ਲੋੜ ਨਹੀਂ ਸੀ ਪੈਂਦੀ, ਇੱਕ ਲੂਣ ਤੋਂ ਬਿਨਾਂ। ਇੱਕ ਲੂਣ ਤੇ ਇੱਕ ਚਾਹ, ਦੋ ਚੀਜ਼ਾਂ ਖਰੀਦਦੇ ਸੀ, ਹੋਰ ਕੁਛ ਨਹੀਂ। ਚਾਹ ਵੀ ਤਾਂ ਅੱਗੇ ਅੰਗਰੇਜ਼ਾਂ ਨੇ ਦਿੱਤੀ, ਉਦੋਂ ਪਹਿਲਾਂ ਤਾਂ ਚਾਹ ਵੀ ਨਹੀਂ ਸੀ। ਚਾਹ ਵੀ ਹੈ ਨਹੀਂ ਸੀ ਭਾਈ, ਚਾਹ ਤਾਂ ਦਿੱਤੀ ਤਾਂ ਅੰਗਰੇਜ਼ਾਂ ਨੇ ਹੀ ਹੈ। ਦੁੱਧ ਪੀਂਦੇ ਸੀ? ਹਾਂ, ਦੁੱਧ ਪੀਂਦੇ ਸੀਗੇ, ਪੱਕਾ ਦੁੱਧ ਪੀਂਦੇ ਸੀ, ਨਾਲ ਗੁੜ ਖਾਂਦੇ ਸੀ, ਘਰ ਦਾ ਗੁੜ ਹੁੰਦਾ, ਅਤੇ ਹੁਣ ਕੋਈ ਦੁੱਧ ਤਾਂ ਸਿਆਣਦਾ ਨਹੀਂ ਗਾ। ਹੁਣ ਗੁੜ ਲੱਭਦਾ ਨਹੀਂ ਕਿਤੇ, ਅਸਲੀ ਗੁੜ ਨਹੀਂ ਲੱਭਦਾ ਜਿਹੜਾ ਬਜ਼ੁਰਗ ਆਪਣੇ ਘਰਾਂ 'ਚ ਬਣਾਉਂਦੇ ਸੀਗੇ, ਬਾਹਰ ਵੇਖਣ ਚੱਲੀਏ। ਮੇਰੇ ਛੋਟੇ ਪੋਤੇ ਨੇ ਇੱਕ ਖਿਲਵਾਇਆ 2 ਕਨਾਲਾਂ, ਕਹਿੰਦੇ ਗੁੜ 1 ਸਾਲ ਅੱਗੇ ਲਾਇਆ ਸੀ, ਅੱਗੇ ਵੱਡੇ ਨੇ ਲਾਇਆ ਸੀ, ਉਹਨੇ ਸਾਂਭਿਆ ਨਾ, ਕਹਿੰਦਾ ਤਾਂ ਚਾਹ ਹੀ ਨਹੀਂ ਕਿਸੇ ਕੰਮ ਦੀ, ਕਹਾਂ ਨੂੰ ਕਹਿੰਦਾ ਆਪਦਾ ਬੀਜੀ ਬੈਠਾ 2 ਕਨਾਲਾਂ। ਇੱਕ ਬਾਪੂ ਕਿਸਾਨ ਆਪਣੇ ਜੋਗਾ ਘਰੇ ਕਰ ਸਕਦਾ, ਪਰ ਫਿਰ ਸਬਜ਼ੀਆਂ ਅਸੀਂ ਤਾਂ ਆਪਦੇ ਜੋਕਰੀਆਂ ਬੀਜਦੇ ਹਾਂ, ਕੋਈ ਵੇਚਣ ਦਾ ਲਾਲਚ ਨਹੀਂ ਕੀਤਾ, ਜੇ ਵਾਧੂ ਹੁੰਦੀ ਹੈ ਤਾਂ ਮੈਸਾਂ ਨੂੰ ਪਾ ਦੇਈ ਦੇ ਕੱਦੂ ਕੁੱਦੂ। ਬਾਪੂ ਅੰਨ ਜਿਹੜਾ ਫਸਲੀ ਵਿਭਿੰਨਤਾ ਜਿਹੜੀ ਉਹ ਨਹੀਂ ਆ ਰਹੀ ਹੈ ਨਾ, ਤੁਸੀਂ ਝੋਨਾ ਬੀਜਦੇ ਹੋ, ਝੋਨਾ ਹਰੀ ਕ੍ਰਾਂਤੀ ਦੀ ਦੇਣ ਆ, ਕੀ ਕਿਸਾਨ ਪੰਜਾਬ ਦੇ ਹਰਿਆਣੇ ਦੇ ਇੰਨਾ ਝੋਨਾ ਖਾਂਦੇ? ਅਸੀਂ ਬੇਟਾ ਜਿਹੜੇ ਜਿਹਦੇ ਕੋਈ ਸਾਧਨ ਨਹੀਂ ਸੀ ਪਾਣੀ ਦਾ, ਉਹ ਉਹਨਾਂ ਨੇ ਜ਼ਮੀਨਾਂ ਵੀ ਵੇਚਤੀਆਂ, ਜਿਹਦੇ ਕੋਲ 2 ਪੈਸੇ ਸੀ ਮੋਟਰਾਂ ਲਾ ਲਈਆਂ, ਉਹ 2 ਮਣ ਦਾਣੇ ਕਰ ਲੈਂਦੇ ਆ, ਨਹੀਂ ਤਾਂ ਭੁੱਖੇ ਹੀ ਮਰਨਾ ਸੀ ਸਾਰਿਆਂ ਪੰਜਾਬ ਨੇ। ਹਰੀ ਕ੍ਰਾਂਤੀ ਦਾ ਤੁਸੀਂ ਕੀ ਆਉਂਦੇ ਹੋ ਵੀ ਪੰਜਾਬ ਦਾ ਜਾਂ ਕਿਸਾਨਾਂ ਦਾ, ਜੇ ਮੈਂ ਕਹਿ ਲਵਾਂ, ਕਿਉਂਕਿ ਪੰਜਾਬ ਅਤੇ ਹਰਿਆਣਾ ਦੇ ਉੱਪਰ ਇਹ ਟੈਸਟ ਕੀਤਾ ਗਿਆ, ਤਾਂ ਕੀ ਜਿਹੜੀਆਂ ਆਉਣ ਵਾਲੀਆਂ ਨਸਲਾਂ ਆ ਉਹਨਾਂ ਦੇ ਲਈ ਆ ਮਿੱਟੀ ਚੰਗੀ ਰਹਿ ਗਈ ਹੈ ਜਿਹਦੇ ਵਿੱਚ ਇੰਨੀਆਂ ਕੁ ਦਵਾਈਆਂ ਪਾ? ਉਹ ਤਾਂ ਮਾੜੀ ਹੋ ਗਈ ਉਹਨਾਂ ਵਾਸਤੇ, ਤਾਂ ਬਹੁਤ ਜ਼ਿਆਦਾ ਖਤਮ ਹੋ ਗਈ, ਬਾਕੀ ਕੰਮ ਕਰਨ ਜੋਗਰੇ ਹੋਏ ਹੀ ਨਹੀਂ, ਜਿਹੜੇ ਅੱਗੇ ਕੰਮ ਕਰਦੇ ਸੀ ਬੁੜੇ, ਉਹਨਾਂ ਨੂੰ ਤਾਂ ਕਹਿੰਦੇ ਕਿ ਵੀ ਇਹ ਕੰਮ ਗਧੇ ਤੁਰੇ ਫਿਰਦੇ ਜੀ, ਹੁਣ ਤਾਂ ਮਸ਼ੀਨਰੀ ਦਾ ਕਾ ਯੁੱਗ ਹੈ, ਮਸ਼ੀਨਰੀ ਬਿਨਾਂ ਕਰ ਲੈਣ, ਮਸ਼ੀਨਰੀ ਆ ਗਈ ਤਾਂ ਕਰ ਲੈਣੀ। ਬਾਪੂ ਮਸ਼ੀਨਰੀ ਤਾਂ ਆ ਗਈ, ਉੱਦਾਂ ਤਾਂ ਜਿਮ ਦੇ ਵਿੱਚ ਜਾਂਦੇ ਆ ਨੌਜਵਾਨ, ਉੱਥੇ ਜਾ ਕੇ ਟਾਈਮ ਜਿਮ 'ਚ ਵੀ ਭਾਈ ਉਹ ਕੁਛ ਨਹੀਂ ਕਰਦੇ, ਜਿਮ 'ਚ ਐਵੇਂ ਜਾਂਦੇ ਹੀ ਆ ਇੱਕ ਬਸ। ਹਾਂ, ਪਏ ਵੀ ਮੰਜਿਆਂ 'ਚ ਗਏ ਬੇਟਾ, ਪਏ ਸਾਡੇ ਆਪ ਸਖਿਆਂ ਦਾ ਪਿਆ ਦਾ ਮੰਜੇ 'ਚ ਪਿਆ ਗਾ, 20 ਸਾਲ ਦਾ ਹੋਇਆ ਨਹੀਂ ਹਜੇ, ਕੀ ਉਹ ਕਰੂਗਾ ਜਿੰਬ ਲਾ ਕੇ।
ਕੰਮ ਕਾਰ ਕਰੇ ਬੰਦਾ ਫੇਰ ਹੀ ਉਹ ਹੈ। ਤੁਸੀਂ ਵੀ ਦੱਸੋਗੇ ਵੀ ਹਰੀ ਕ੍ਰਾਂਤੀ ਦੇ ਨਾਲ ਪੰਜਾਬ ਦੇ ਵਿੱਚ ਕੋਈ ਬਦਲਾਅ ਆਇਆ ਸੀਗਾ? ਉਹ ਹਰੀ ਕ੍ਰਾਂਤੀ ਦੇ ਨਾਲ ਤੇ ਬਦਲਾਅ ਦੇ ਵੇਖੋ ਬਦਲਾਅ ਹਰੀ ਕ੍ਰਾਂਤੀ ਦੇ ਨਾਲ ਤੇ ਹੈ ਹੀ ਸੀ, ਕਿਉਂਕਿ ਜੇ ਹਰੀ ਕ੍ਰਾਂਤੀ ਆਈ ਸੀ ਤੇ ਆ ਸਾਰੇ ਪੰਜਾਬ ਨੂੰ ਜਾਂ ਸਾਰੇ ਹਿੰਦੁਸਤਾਨ ਨੂੰ ਜੋ ਖਾਣਾ ਮਿਲ ਰਿਹਾ ਜੋ ਹੋਇਆ ਇਹ ਹਰੀ ਕ੍ਰਾਂਤੀ ਦੀ ਉਹ ਦੇਣ ਹੈ। ਪੰਜਾਬ ਦੇ ਲੋਕਾਂ ਨੂੰ ਇਹਦੇ ਵਿੱਚ ਫਾਇਦਾ ਕੀ ਹੋਇਆ? ਹਰੀ ਕ੍ਰਾਂਤੀ ਦਾ ਨਹੀਂ ਕੋਈ ਫਾਇਦਾ ਨਹੀਂ ਹੋਇਆ ਇਹਦੇ ਨਾਲ, ਹਰੀ ਕ੍ਰਾਂਤੀ ਨਾਲ ਇਹਨਾਂ ਦਾ ਕੋਈ ਸਾਨੂੰ ਫਾਇਦਾ ਨਹੀਂ ਹੋਇਆ। ਅਸੀਂ ਤਾਂ ਪੈਦਾ ਕਰਨ ਵਾਲੀ ਚੀਜ਼ ਰਹੇ ਹਾਂ, ਹਰੀ ਕ੍ਰਾਂਤੀ ਲਿਆਉਣ ਵਾਲੇ ਰਹਿ ਗਏ ਆਪਾਂ। ਹਰੀ ਕ੍ਰਾਂਤੀ ਦਾ ਫਾਇਦਾ ਨਹੀਂ ਹੋਇਆ, ਸਾਡੀ ਹਰੀ ਕ੍ਰਾਂਤੀ ਦਾ ਫਾਇਦਾ ਇਹਨਾਂ ਸਰਕਾਰਾਂ ਨੇ ਲਿਆ ਹੈ, ਉਹ ਸਾਨੂੰ ਗੁੰਮਰਾਹ ਕਰਕੇ ਤੇ ਆ ਜਿਹੜਾ ਇੱਥੋਂ ਤੱਕ ਪਹੁੰਚਾ ਰਹੇ ਨੇ ਹੁਣ, ਜੋ ਸਾਡੇ ਕਰਜ਼ੇ ਨੇ ਕੁਛ ਨੇ ਇਹ ਇਹਨਾਂ ਸਰਕਾਰਾਂ ਦੀ ਦੇਣ ਹੈ ਜਿਹੜੀ ਸਾਨੂੰ ਦੇ ਰਹੇ ਹੈ। ਜਿਹੜੀਆਂ ਮੀਟਿੰਗਾਂ ਹੋ ਰਹੀਆਂ ਬਾਪੂ ਜੀ ਇਹਦੇ ਬਾਰੇ ਸਾਰਾ ਕੁਛ ਪਤਾ ਲੱਗਦਾ ਹੈ ਵੀ ਕੀ ਲੱਗਦਾ? ਭਾਈ ਦੱਸਦੇ ਆ ਸਾਨੂੰ ਸਾਰਾ ਕੁਛ, ਆਗੂ ਸਾਰਾ ਪਤਾ ਲੱਗਦਾ ਹੈਗਾ। ਪਤਾ ਲੱਗਿਆ ਕੱਲ ਮੀਟਿੰਗ 'ਚ ਕੀ ਹੋਇਆ, ਗੱਲ ਕਿੰਨੀ ਕੁ ਸਿਰੇ ਲੱਗੀ ਹੈ ਜਾਂ ਫਿਰ ਸਰਕਾਰ ਨੇ ਕੀ? ਕੱਲ ਲਾਉਂਦੇ ਸੀ ਸਿਰੇ, ਕਹਿੰਦੇ SMT ਨਹੀਂ ਦਿੰਦੇ, ਅਸੀਂ ਹੋਰ ਮੰਗਾਂ ਤੁਹਾਡੀਆਂ ਮੰਨ ਲੈਂਦੇ ਹਾਂ। MSP? ਹਾਂ MSP ਉਹ ਨਹੀਂ ਦਿੰਦੇ, ਜੇ ਉਹ ਨਾ ਮਿਲੀ ਤਾਂ ਸਾਨੂੰ ਹੋਰ ਮੰਗਾਂ ਦਾ ਕੀ ਫਾਇਦਾ ਹੈਗਾ? ਸਾਡੇ ਤਾਂ ਭਾਅ ਜਮ੍ਹਾਂ ਕਣਕ ਦਾ ਭਾਅ 800 ਰੁਪਏ, 850 ਤੋੜਤਾ। ਬੇਸ਼ੱਕ ਲੋਕ ਕਹਿਣ ਕਿਸਾਨਾਂ ਨੂੰ MSP ਦਾ ਮਤਲਬ ਨਹੀਂ ਪਤਾ ਹੈਗਾ MSP ਕੀ ਹੁੰਦੀ ਹੈ, ਪਰ ਤੁਸੀਂ ਉਹਨਾਂ ਨੂੰ ਆ ਕੇ ਪੰਜਾਬੀ 'ਚ ਪੁੱਛੋਗੇ ਫਸਲਾਂ ਦੇ ਜਿਹੜੇ ਭਾਅ ਆ ਉਹ ਕਿਸਾਨ ਸਿੱਧੇ ਰੂਪ ਤੁਹਾਨੂੰ ਦੱਸਣਗੇ ਕਿ ਸਾਡੀਆਂ ਫਸਲਾਂ ਦੇ ਭਾਅ ਨਹੀਂ ਮਿਲਦੇ ਹੈਗੇ। ਇੱਥੇ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਜਿਹੜੇ ਆ ਕੇ ਕਿਸਾਨਾਂ ਨੂੰ ਪੁੱਛਦੇ ਨੇ ਸਿੱਧੇ ਤੌਰ 'ਤੇ MSP ਦਾ ਮਤਲਬ ਕੀ ਹੁੰਦਾ, ਇਹਦੀ ਫੁੱਲ ਫਾਰਮ ਕੀ ਹੈ, ਇੱਥੇ ਕੋਈ ਪੜ੍ਹਾਈ ਨਹੀਂ ਕਰਾਈ ਜਾ ਰਹੀ। ਬਾਪੂ ਜੀ ਜੇ ਨਹੀਂ ਪਤਾ ਹੋਊ MSP ਤਾਂ ਤੁਹਾਨੂੰ ਪੰਜਾਬੀ 'ਚ ਤਾਂ ਪਤਾ ਨਾ ਫਸਲਾਂ ਦੇ ਭਾਅ ਨਹੀਂ ਮਿਲਦੇ? ਨਾ ਪੰਜਾਬੀ 'ਚ ਤਾਂ ਪਤਾ ਹੀ ਹੈ ਬੇਟਾ, ਫਸਲਾਂ ਦੇ ਭਾਅ ਨਹੀਂ ਮਿਲਦੇ। ਮੂੰਗੀ ਦਾ ਭਾਅ ਬੰਨਿਆ ਸੀ ਇਹਨਾਂ ਨੇ 6000 ਦਾ, ਵਿਕ ਚੁੱਕੀ ਆ 4000 ਨੂੰ। ਜਿਹੜੇ ਕਹਿ ਦਿੰਦੇ ਭਾਅ ਅਸੀਂ ਖਰੀਦਾਂਗੇ, ਕੋਈ ਖਰੀਦਦਾ ਨਹੀਂ ਗਾ। ਇਸੇ ਪ੍ਰਪੋਜ਼ਲ ਦਿੱਤੀ ਹੈ, ਕਹਿੰਦੇ ਜੀ ਅਸੀਂ ਕੁਝ ਕੁ ਫਸਲਾਂ ਦੇ ਲਵਾਂਗੇ, ਕਪਾਹ ਦੇ ਜਾਂ ਕੁਝ ਦਾਲਾਂ ਦੇ। ਹਾਂ ਸਾਰੀਆਂ 'ਤੇ ਮੰਗਦੇ ਹਾਂ ਜੀ, ਅਸੀਂ ਤਾਂ ਸਾਰੀਆਂ 'ਤੇ ਮਿਲੇ ਫੇਰ ਹੀ ਸਾਨੂੰ ਕੁਛ ਫਾਇਦਾ ਹੈਗਾ। ਅਸੀਂ ਫਿਰ ਚੌਲਾਂ ਦਾ ਵੀ ਖਹਿੜਾ ਛੱਡ ਦਈਏ, ਸਾਡੇ ਪਾਣੀ ਖਤਮ ਹੁੰਦੇ ਜਾਂਦੇ ਹੈ, ਚੌਲਾਂ ਦਾ ਖਹਿੜਾ ਛੁੱਟ ਗਿਆ ਪਾਣੀ ਖਤਮ ਨਹੀਂ ਹੁੰਦਾ ਗਾ, ਅਸੀਂ ਫਿਰ ਪੈਰਾਂ ਸਿਰ ਹੋ ਜਾਵਾਂਗੇ। ਪਰ ਜੇ ਭਾਅ ਨਾ ਮਿਲੇ ਫਿਰ ਜਮ੍ਹਾਂ ਖਤਮ ਆ। ਬਾਪੂ ਪਹਿਲਾਂ ਵਾਲਾ ਪੰਜਾਬ ਜਿਹੜਾ ਪੁਰਾਣਾ ਸੀਗਾ ਹਰੀ ਕ੍ਰਾਂਤੀ ਤੋਂ ਪਹਿਲਾਂ ਵਾਲਾ, ਉਹ ਚੰਗਾ ਸੀਗਾ ਕਿ ਹੁਣ ਵਾਲਾ ਚੰਗਾ? ਉਹ ਚੰਗਾ ਸੀਗਾ ਜੀ, ਉਹ ਚੰਗਾ ਸੀਗਾ ਜੀ, ਉਹ ਚੰਗਾ ਸੀਗਾ ਹਰੀ ਕ੍ਰਾਂਤੀ ਪਹਿਲਾਂ ਵਾਲਾ ਜੀ। ਅੱਛਾ ਕਿਸੇ ਦੇ ਸਿਰ ਤੇ ਕਰਜ਼ਾ ਨਹੀਂ ਸੀ ਇਹ ਤੱਕ ਇਫਤਾ ਸਮਕਾ, ਇਹ ਹਰੀ ਕ੍ਰਾਂਤੀ ਕਾਸ ਕਹੀ ਆਈ ਹੈ, ਕਿਸਾਨ ਕਰਜ਼ੇ ਨੇ ਦੱਬਲੇ ਥੋੜੇ ਜੀ ਸਾਰੀ ਚੀਜ਼ ਮੈਂ ਦੇਖੋ ਜੋ ਯੂਰੀਆ ਰਹੇ ਹੈ 50 ਕਿਲੋ ਆ ਕੱਟਾ ਤਾ, 40 ਫਿਰ ਲਿਆ ਦਾ ਇਹਨਾਂ ਨੇ 40 ਕਿੱਥੇ ਆ ਗਿਆ ਹੈ ਜੀ ਘਟਾਏ ਰਹੇ ਹੈ। ਮਤਲਬ ਕਿ ਹਰ ਟਾਈਮ ਇਹਨਾਂ ਨੇ ਇਹੋ ਮਨ ਬਣਾਇਆ ਵਾ ਬਈ ਆਪਾਂ ਜ਼ਿਮੀਂਦਾਰ ਨੂੰ 50 ਕਿਲੋ ਦਾ ਗੱਟਾ ਹੁਣ 40 ਕਿਲੋ ਦਾ ਗੱਟਾ ਮਿਲਣ ਲੱਗ ਗਿਆ। ਹਾਂ ਰੇਟ ਹੋਇਆ। ਅੱਛਾ ਤੇ ਰੇਟ ਵੱਧ ਗਿਆ ਕਿ ਰੇਟ ਕਿੰਨਾ? ਰੇਟ ਤਾਂ ਸਾਰੇ ਕੁਛ ਵੱਧ ਰਿਹਾ ਜੀ, ਉਹ ਵਜਨ ਘਟਾ ਰਹੇ ਹੈ। ਵਜਨ ਘਟਾਈ ਜਾਂਦੇ ਆ ਲੋਕਾਂ ਨੂੰ ਕਿਉਂਕਿ ਆਦਤ ਲਾਤੀ ਆ। ਹੁਣ ਇੱਕ ਦਿਲ ਦਾ ਮਰੀਜ਼ ਹੈ ਉਹਨੂੰ ਗੋਲੀ ਲਾਤੀ ਹੈ, ਗੋਲੀ ਲੱਗ ਗਈ ਹੈ, ਉਦੋਂ ਬਾਅਦ ਜੇ ਉਹ ਗੋਲੀ ਨਹੀਂ ਖਾਊਗਾ ਤੇ ਉਹ ਮਰੂਗਾ, ਹਨਾ? ਐਵੇਂ ਜਿਹੜੀਆਂ ਜ਼ਮੀਨਾਂ ਜਾਂ ਫਸਲਾਂ ਆ ਉਹਨਾਂ ਨੂੰ ਇਹ ਖਾਦਾਂ ਲੱਗ। ਹਾਂ ਜੀ ਹਾਂ, ਖਾਦਾਂ ਨਸ਼ਾ ਲੈ ਲੱਗ ਗਈ, ਨਸ਼ਾ ਹੋ ਗਿਆ ਜੀ ਉਹਨਾਂ ਨੂੰ, ਜ਼ਮੀਨ ਵੀ ਨਸ਼ੇ ਤੋਂ ਬਿਨਾਂ ਚੱਲ ਨਹੀਂ ਰਹੀ। ਹੁਣ ਹੁੰਦੇ ਹੀ ਸੇਰ ਦਾਣੇ ਜੀ, ਆਪਾਂ ਨਸ਼ਾ ਨਾ ਦੇਵਾਂਗੇ, ਰੇਹ ਨਾ ਦੇਵਾਂਗੇ, ਸਪਰੇਅ ਨਾ ਦੇਵਾਂਗੇ, ਜ਼ਹਿਰ ਪਾਵਾਂਗੇ ਨਾ। ਸੋਨੇ ਦੀ ਮਿੱਟੀ, ਸੋਨੇ ਦੀ ਛੱਡ ਕੇ ਨਾ ਮਿੱਟੀ ਦੀ ਚਿੜੀ ਵੀ ਨਹੀਂ ਰਹਿਣ ਦਿੱਤੀ ਹੈ। ਇਹ ਜਦੋਂ ਇਹ ਹਰੀ ਕ੍ਰਾਂਤੀ ਨਹੀਂ ਸੀ ਆਪਾਂ ਉਸਨੂੰ ਉਦੋਂ ਪੰਜਾਬ ਨੂੰ ਸੋਨੇ ਦੀ ਚਿੜੀ ਬੋਲਦੇ ਸਾਂ, ਵੀ ਇਹ ਸੋਨੇ ਦੀ ਚਿੜੀ ਆ, ਇੱਥੇ ਕੋਈ ਚੀਜ਼ ਵੀ ਪੈਦਾ ਕਰਨੀ ਹੋਏ ਉਹੀ ਪੈਦਾ ਹੁੰਦੀ ਸੀ ਇੱਥੇ। ਅਤੇ ਅੱਜ ਜਿਹੜਾ ਪਾਣੀ ਸਾਡਾ ਪ੍ਰਦੂਸ਼ਣ ਹੋ ਗਿਆ, ਸਾਡੀ ਪੜ੍ਹਾਈ ਖਤਮ ਹੋ ਗਈ ਹੈ, ਸਾਡੇ ਹੋਰ ਮੰਡੀਆਂ ਖਤਮ ਹੋ ਗਈਆਂ, ਕਿਹੜੀਆਂ ਚੀਜ਼ਾਂ ਅਸੀਂ ਕਿੰਨੀਆਂ ਕੁ ਗਿਣ ਕੇ ਦੱਸੀਏ ਵੀ ਜਿਹੜੀਆਂ ਸਾਡੀਆਂ, ਸਾਡੀ ਨੌਜਵਾਨੀ ਖਤਮ ਹੋ ਚੁੱਕੀ ਹੈ, ਨਸ਼ਿਆਂ ਨਾਲ ਖਤਮ ਹੋ ਗਈ, ਕੁਛ ਵਿਦੇਸ਼ਾਂ 'ਚ ਚਲੀ ਗਈ ਹੈ। ਜੇ ਸਾਡਾ ਇੱਥੇ ਕਾਰੋਬਾਰ ਚੰਗਾ ਹੋਏ ਤਾਂ ਸਾਨੂੰ ਵਿਦੇਸ਼ਾਂ 'ਚ ਜਾਣ ਦੀ ਕੀ ਲੋੜ ਹੈ ਬੱਚਿਆਂ ਨੂੰ ਭੇਜਣ ਦੀ? ਬਾਪੂ ਕੀ ਅਹਿਸਾਸ ਹੁੰਦਾ ਆ ਪੰਜਾਬ ਨੂੰ ਦੇਖ ਕੇ ਵੀ ਇੰਨੀਆਂ ਕੁ ਅਲਾਮਤਾਂ ਅਸੀਂ ਦੇਖਦੇ ਹਾਂ? ਪਾਣੀ ਸਾਡਾ ਮਾੜਾ ਹੋ ਗਿਆ, ਫਸਲਾਂ ਸਾਡੀਆਂ ਜ਼ਹਿਰੀ ਹੋ ਗਈਆਂ, ਪਾਣੀ ਵੀ ਜ਼ਹਿਰੀ ਹੈ, ਪਾਣੀ ਮੁੱਕਦਾ ਜਾ ਰਿਹਾ ਆ, ਸਾਡੀ ਪੜ੍ਹਾਈ ਜਿਹੜੀ ਆ ਬੱਚਿਆਂ ਦੀ ਉਹ ਵੀ ਬਾਹਰ ਜਾਣਾ ਪੈਂਦਾ, ਰੁਜ਼ਗਾਰ ਨਹੀਂ ਹੈਗਾ। ਤਾਂ ਕੀ ਲੱਗਦਾ ਹੈ ਕਿ ਪੰਜਾਬ ਦੇ ਪੱਲੇ ਇਸ ਟਾਈਮ ਕੀ ਬਚਿਆ? ਤੁਸੀਂ ਧਰਨੇ ਲਾ ਰਹੇ ਹੋ ਦਿਨ ਰਾਤ, ਨਿੱਕੀ ਨਿੱਕੀ ਚੀਜ਼ ਲਈ ਧਰਨਾ ਲਾਉਣਾ ਪੈਂਦਾ। ਪੰਜਾਬ ਦੇ ਪੱਲੇ ਤਾਂ ਕੱਖ ਵੀ ਨਹੀਂ ਬਚਿਆ ਭਾਈ,
ਅਸੀਂ ਤਾਂ ਬਸ ਇੱਕ ਸ਼ਰਮ ਦੇ ਮਾਰੇ ਉਹ ਕਰਦੇ ਹਾਂ ਵੀ ਜੇ ਅਸੀਂ ਬਚ ਜਾਈਏ ਮਾੜੇ ਮੋਟੇ ਖਾਣ ਨੂੰ ਵੀ ਨਹੀਂ ਕੁਛ ਮਿਲਦਾ। ਅੱਗੇ ਬਰਾਨੀ ਫਸਲ ਹੋ ਜਾਂਦੀ ਸੀ, ਬਰਾਨੀ ਛੋਲੇ ਤਾਂ ਖਤਮ ਹੋ ਗਏ, ਸਰ੍ਹੋਂ ਨਹੀਂ ਹੁੰਦੀ ਗੀ, ਹਰੇਕ ਚੀਜ਼ ਬਣਾਉਟੀ ਹੋ ਚੱਲੀ ਤੇ ਕਣਕ ਬੀਜ ਬਦਲ ਹਾਂ ਬੀਜ ਬਦਲ ਤੇ ਅੱਗੇ ਦੇਸੀ ਕਣਕਾਂ ਸੀ ਥੋੜ੍ਹੀ ਹੋ ਜਾਂਦੀ, ਥੋੜ੍ਹੇ ਨਾਲ ਹੀ ਟਾਈਮ ਪਾਸ ਹੁੰਦਾ ਸੀ। ਕਣਕਾਂ ਵੀ ਬੜੀਆਂ ਉੱਚੀਆਂ ਹੁੰਦੀਆਂ ਸੀ, ਬਾਲੀਆਂ ਬਲਦੀਆਂ ਸੀ ਬੇਟਾ ਹਾਂ, ਤੇ ਉਦੋਂ ਨਿਕਲਦੀਆਂ ਵੀਹ ਮਣ ਸੀ ਕਿੱਲੇ, ਹਾਂ ਵੀਹ ਬਾਈ ਮਣ, ਜਿਹੜਾ ਤਖੜਾ ਜਿਹਦੇ ਦੋ ਹਾਲ ਚੱਲਦੇ ਸੀ, ਜੇ ਉਹਨਾਂ ਦੇ 100 ਮਣ ਜਾਂ 80 ਮਣ ਕਣਕ ਹੋ ਜਾਂਦੀ ਕਹਿ ਦਿੰਦੇ ਬੱਲੇ ਬੱਲੇ ਫਲਾਨਿਆਂ ਦੇ ਬੜੀ ਕਣਕ ਹੋਈ ਹੈਗੀ। ਅਤੇ ਸਿਆਲ 'ਚ ਤਾਂ ਬਾਜਰੇ ਦੀ ਅਤੇ ਮੋਠਾਂ ਦੀ ਖਿਚੜੀ ਵੱਧ ਖਾਂਦੇ ਸੀਗੇ ਲੋਕ, ਵਿੱਚ ਦਹੀਂ ਸਿੱਟ ਲੈਂਦੇ, ਚਰਕ ਧਾਰਾਂ ਦੁੱਧ ਦੀਆਂ ਮਾਰ ਲੈਂਦੇ, ਕਹਿ ਦਿੰਦੇ ਤਿਉੜ ਖਾਂਦੇ ਹੈਗੇ। ਲੋਕਾਂ 'ਚ ਜਾਣ ਸੀਗੀ, ਵਰਜਿਸ਼ ਕਰਦੇ ਸੀ, ਕੋਈ ਅੰਕ ਪੈਰ ਨਹੀਂ ਸੀ ਦੁਖਦਾ, ਕੋਈ ਨਿਗਾਹ ਨਹੀਂ ਸੀ ਘੱਟਦੀ। ਸਾਡੇ ਬਜ਼ੁਰਗ 105 ਸਾਲ ਦੇ ਹੋਏ ਆ, 15 ਦਿਨ ਪਹਿਲਾਂ ਮੈਨੂੰ ਦੱਸਤਾ ਸੀ, ਕਹਿੰਦਾ ਮੇਰੀ ਨਿਗਾਹ ਘੱਟ ਚੱਲੀ, ਮੈਂ ਕਿਹਾ ਬਾਪੂ ਓਪਰੇਸ਼ਨ ਕਰਵਾ ਦਿੰਦੇ ਹਾਂ, ਕਹਿੰਦਾ ਨਾ 15 ਦਿਨਾਂ ਦੀ ਮਨਿਆਦ ਰਹਿ ਗਈ। ਉਹੀ ਗੱਲ ਉਸੇ 15 ਦਿਨਾਂ 'ਚ ਪੂਰਾ ਹੋ ਗਿਆ, ਇੰਨੀ ਉਹਨਾਂ ਦੀ ਉਹ ਸੀਗੀ। ਬਾਪੂ ਹੁਣ 21 ਤਰੀਕ ਦਾ ਐਲਾਨ ਹੋ ਗਿਆ ਵੀ ਅੱਗੇ ਜਾਣਾ ਆ, ਤਾਂ ਤੁਸੀਂ ਜਾਓਗੇ ਅਗਲੇ ਪਾਸੇ? ਜਾਵਾਂਗੇ ਭਾਈ, ਅਸੀਂ ਜਾਵਾਂਗੇ, ਵਿੱਚ ਦੀ ਘਰੇ ਵੀ ਜਾਣਾ ਪੈਂਦਾ, ਦੋ ਚਾਰ ਦਿਨ ਫੇਰ ਆਇਆ ਕਰਾਂਗੇ। ਜਦੋਂ ਬੈਰੀਕੇਡ, ਮੰਨ ਲਓ ਵੀ ਸਰਕਾਰ ਬੈਰੀਕੇਡ ਨਹੀਂ ਹਟਾਉਂਦੀ ਆਪਣੇ ਆਪ, ਤਾਂ ਜਿਵੇਂ ਅੱਗੇ ਤੋੜੇ ਸੀਗੇ ਵੀ ਤੁਸੀਂ ਵੀ ਅੱਗੇ ਹੁੰਦੇ? ਹਾਂ ਹਾਂ ਅੱਗੇ ਹੁੰਦੇ ਹਾਂ ਬੇਟਾ, ਕੋਈ ਵੀ ਨਹੀਂ ਬੰਦਾ ਪਿੱਛੇ ਹਟਦਾ, ਸਾਰੇ ਅੱਗੇ ਹੁੰਦੇ, ਜਿੰਨੀ ਕੁ ਪਾਵਰ ਹੈ ਉਨੇ ਕੁ ਲਾਉਂਦੇ ਹੈਗੇ। ਬਾਪੂ ਜੀ ਤੁਹਾਡੇ ਪੈਰਾਂ ਤੇ ਵੀ ਲੱਗਿਆ ਕਿਤੇ? ਸਾਡੇ ਪੈਰਾਂ ਤੇ ਲੱਗਾ, ਮੇਰੇ ਪੜੋਸੀ ਗੋਦਾਉਣ ਕਾ ਜੀ, ਉਸ ਕਾ ਹੁੰਦਾ ਗਿਆ, ਪੱਟੀ ਬੰਨੀ ਵੀ ਹੈ, ਬੰਦੇ ਫੱਟੜ ਹੋਏ ਪਏ ਆ ਬਹੁਤ ਜੀ ਹਸਪਤਾਲ ਦੇ ਵਿੱਚ। ਇੱਕ ਮੁੰਡਾ ਗਮਾਂਡੀ ਹੈ ਜੀ ਸਾਡਾ, ਸੇਖੂ ਪਿੰਡ ਹੈ ਉਸਕਾ, ਉਸਕੀ 3 ਭੈਣਾਂ, ਉਹ ਇਕੱਲੇ ਇਕੱਲਾ 3 ਭੈਣਾਂ ਵਾ। ਉਸਕਾ ਅੱਖ ਫਿਰ ਮਾਰਿਆ ਗੋਲਾ, ਉਸਕੀ ਅੱਖ ਫੁੱਟਦੀ, PGI ਜਾ ਕੇ ਠੀਕ ਹੋਇਆ ਉਹ ਬੰਦਾ, ਇਹ ਅੱਖ ਕੱਢਦੀ ਉਹਨਾਂ ਨੇ ਸਾਫ, PGI ਵਾਲੇ ਅੱਖ ਕੱਢ ਦਿੱਤੀ, ਕੱਢਦੀ ਅੱਖ ਡੈਮੇਜ ਹੋ ਗਈ। ਹਾਂਜੀ ਹਾਂ, ਉਹ ਸ਼ਾਦੀ ਵੀ ਨਹੀਂ ਹੋਈ ਵੀ ਉਸਕੀ ਮੁੰਡੇ ਦੀ, 20-22 ਸਾਲ ਕਾ ਸਾਰੀ ਉਹ। ਹਾਂ ਭੈਣਾਂ ਉਸਕੀਆਂ ਬੜੀਆਂ, 3 ਭੈਣਾਂ ਕਾ 1 ਭਾਈ ਹੈ, ਇਹ ਉਹਨੂੰ ਝੜਦੇ ਕਿ ਰਿਸ਼ਤਾ ਵੀ ਨਹੀਂ ਹੋਣਾ ਉਸਕਾ, ਉਹ ਤਾਂ ਘਰ ਘਰ ਬਰਾਬਾਦ ਹੋ ਗਿਆ। ਉਹਨਾਂ ਦਾ ਕਈ ਲੱਗ ਕੇ ਭੈਣਾਂ ਸੋਚੇਗੀਆਂ, ਇਹ ਅਜੇ ਕੰਮ ਹੋ ਰਿਹਾ ਜੀ, ਜਿਸ ਕੇ ਸੱਟ ਕਸੁੱਤੀ ਲੱਗ ਗਈ ਉਹ ਤਾਂ ਬਰਾਬਾਦ ਹੋ ਗਿਆ। ਇੱਕ ਹੋਰ ਇੱਕ ਨੂੰ ਦੌਣ ਕਾ ਬੈਠਿਆ ਤਾਂ ਭੰਨਿਆ ਪਿਆ, ਲੱਤਾਂ ਲੁੱਤਾਂ ਸਾਰੀ ਭੰਨੀ ਵੀ ਆ ਉਸਕੀ, ਫਿਰ ਵੀ ਇੱਥੇ ਬੈਠੇ? ਹਾਂ ਜੀ ਬੈਠਿਆ, ਘਰ ਨਹੀਂ ਗਏ? ਨਾ ਘਰ ਨਹੀਂ ਗਏ। ਅੱਜ ਸਾਹਿਬ ਗਿਆ ਉਹ ਕੱਪੜੇ ਕੁਪੜੇ ਮੈਦੇ ਹੋ ਜਾਂ ਪਰਸੋਂ ਇੱਥੇ ਬੈਠਾ ਸੀਗਾ ਅਸੀਂ ਸਾਡੇ। ਨਹੀਂ ਨਹੀਂ, ਇਹ ਕਿਸਾਨਾਂ ਦਾ ਹੌਸਲਾ ਕੀ ਹੋ ਜਾਏ? ਹਾਂ ਹੌਸਲਾ ਦਾ ਜੀ, ਮਾਰੇਗੇ ਮਾਰੇਗੇ, ਹੋਰ ਹੋਰ ਕੀ ਹੌਸਲਾ, ਹਾਰ ਕੇ ਤਾਂ ਫਿਰ ਤਾਂ ਹਾਰ ਗਏ ਜਮਾਂ, ਫਿਰ ਤਾਂ ਸਾਡੇ ਪੱਲੇ ਕੁੱਖ ਕੱਖ ਵੀ ਨਹੀਂ ਪੈਣਾਗਾ, ਹੌਸਲਾ ਤਾਂ ਸਾਡਾ ਪੂਰਾ ਆਇਆਗਾ ਵੀ ਮਰ ਜਾਣਾ ਮਨਜ਼ੂਰ ਹੈ, ਪਿੱਛੇ ਨਹੀਂ ਹਟਣਾ। ਜਦੋਂ ਮਿਸਲਾਂ ਬਣੀਆਂ ਸੀਗੀਆਂ ਉਦੋਂ ਕਿਸਾਨਾਂ ਸੋਰੀ ਸਿੱਖਾਂ ਦੀ ਗਿਣਤੀ ਬੜੀ ਥੋੜੀ ਸੀਗੀ, ਅਬਦਾਲੀ ਨੂੰ ਉਦੋਂ ਭਜਾਤਾ ਸੀਗਾ ਤੇ ਅੱਜ ਤਾਂ ਘਰ ਬਣਾ ਕੇ ਬੈਠੇ, ਅੱਜ ਤਾਂ ਬਹਾ ਘਰ ਬਣਾ ਕੇ ਬੈਠੇ ਆ ਜੀ। ਉਦੋਂ ਪੱਲੇ ਕੁਛ ਵੀ ਨਹੀਂ ਸੀਗਾ, ਪੱਲੇ ਕੁਛ ਵੀ ਨਹੀਂ ਸੀ, ਹਾਂ ਅਬਦਾਲੀ ਆਖਿਆ ਕਰੇ ਮੈਂ ਕਰ ਦੂੰ ਬਾਹ ਕਰ ਦੂੰ ਭਜਾ ਕੇ ਛੱਡਿਆ ਸੀਗਾ, ਅਬਦਾਲੀ ਕੋ ਖੋ ਲਿਆ ਸੀ ਲੁੱਟ ਲਿਆ। ਤੇ ਗੁਰੂ ਗੋਬਿੰਦ ਸਿੰਘ ਨੇ 14 ਲੜਾਈਆਂ ਲੜੀਆਂ, ਕੋਈ ਲੜਾਈ ਆਪ ਨਹੀਂ ਸੀ, ਜਿਹੜੀ 14 ਦੀਆਂ 14 ਉਹਨੇ ਜਿੱਤੀਆਂ, ਉਹਦਾ ਵੀ ਇਤਿਹਾਸ ਹੈਗਾ ਸਾਡੇ ਕੋਲ। ਆਹ 6ਵੇਂ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੀ ਇਹ ਕਿਰਪਾਨ ਪਹਿਨਣ ਲਾਈ ਸੀ, ਉਹਨੇ ਪਹਿਨਣ ਲਾਈ ਸੀ ਵੀ ਜ਼ਬਰ ਹੋਈ ਜਾਂਦਾ ਇਹਨਾਂ ਦਾ ਜ਼ਾਲਮਾਂ ਦਾ ਤੇ ਆਪਾਂ ਇਹਦੇ ਨਾਲ ਠੱਲਣਾ ਹੈਗਾ, ਉਦੋਂ ਤੋਂ ਕਿਰਪਾਨ ਚੱਲੀ ਹੈ। ਤੁਹਾਡੇ ਪਿੰਡ ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਗੁਰੂ ਘਰ ਹੈ, ਇਤਿਹਾਸ ਵੀ ਦੱਸ? ਸਾਡੇ ਪਿੰਡ ਦਾ ਹੈ ਗੁਰੂ ਘਰ ਜੀ, ਮਹੀਨੇ ਦੇ ਮਹੀਨੇ ਵਧੀਆ ਉਹਦਾ ਦਿਹਾੜਾ ਬਣਾਈ ਜਾਏਗਾ। ਹਾਂ ਬਾਕੀ ਜਿਹੜੇ ਦਿਨਾਂ 'ਚ ਉਹਦਾ ਸ਼ਹੀਦੀ ਦਿਹਾੜਾ ਵੀ ਬਣਾਉਂਦੇ ਆ, ਜਨਮ ਦਿਹਾੜਾ ਵੀ ਬਣਾਉਂਦੇ ਆ, ਅਖੰਡ ਪਾਠ ਪ੍ਰਕਾਸ਼ ਹੁੰਦਾ ਹੈਗਾ, ਲੰਗਰ ਚੱਲਦੇ ਹੈਗੇ, 3 ਦਿਨ ਲੋਕ ਸੇਵਾ ਕਰਦੇ ਆ ਪੂਰੀ। ਪਿਛਲੇ ਸਾਲ ਬਹੁਤ ਵੱਡਾ ਲੰਗਰ ਲਾਇਆ ਸੀ ਮਹਾਰਾਜ ਨਾ, ਬਹੁਤ ਵੱਡਾ ਲੱਗਦਾ ਭਾਈ ਲੰਗਰ ਤਾਂ ਸਾਰੇ ਹੀ ਲੱਗ, ਸਾਰੇ ਪਿੰਡਾਂ 'ਚ ਹੀ ਲੱਗ। ਸਿੰਘੂ ਦੀ ਗੱਲ ਕਰਦੀ ਹੈ, ਸਿੰਘੂ ਬਾਰਡਰ ਦੇ ਉੱਪਰ ਬਹੁਤ ਵੱਡਾ ਲੰਗਰ ਲੱਗਿਆ ਹੋਇਆ ਸੀ ਮਹਾਰਾਜ। ਹਾਂ ਬਾਬੇ ਦਾ ਇਸ ਦਾ ਮਹਾਰਾਜ ਵਾਲੇ ਦਾ, ਹਾਂ ਸਾਡਾ ਪਿੰਡ ਲਹਿਰਾ ਮਹਿਬਤ ਹੈ, ਪਰ ਇਹ ਜਿਹੜਾ ਉਹਨਾਂ ਦੇ ਯਾਦਗਾਰ ਹੈ, ਹਰੇਕ ਪਿੰਡ 'ਚ ਹਰੇਕ ਕਸਬੇ 'ਚ ਸ਼ਹਿਰਾਂ 'ਚ ਵੀ ਬਣਾਈ ਜਾਂਦੀ ਹੈਗੀ, ਇਹ ਨਹੀਂ ਗਾ ਵੀ ਨਾ ਕੋਈ ਬਣਾਵੇ, ਕੋਈ 2 ਦਿਨ ਅੱਗੋਂ ਕੋਈ ਪਿੱਛੋਂ ਹੈ, ਸਾਰੇ ਚੱਲਦੇ ਰਹਿੰਦੇ, ਅਖੰਡ ਪਾਠ ਸਾਰੇ ਥਾਂ ਹੁੰਦੇ ਹੈਗੇ। ਤੁਹਾਡਾ ਪਿੰਡ ਮਹਾਰਾਜ? ਹਾਂਜੀ ਸਾਡਾ ਪਿੰਡ। ਅੱਛਾ ਜੀ, ਤੁਹਾਡੇ ਪਿੰਡ ਵਾਲਿਆਂ ਨੇ ਫਿਰ ਲਾਇਆ ਸੀ? ਹਾਂਜੀ ਸਾਡੇ ਬਾਬਾ ਸ਼ੇਰ ਸਿੰਘ ਹੈ,
ਫੌਜ ਸੌ ਦੀ ਫੌਜ ਪਿੰਡ ਵਾਲੀ ਫੌਜ ਮਦਦ ਕਰਦੀ, ਕੋਈ ਰੋਟੀਆਂ ਪਕਾਉਂਦੀ ਸੀ, ਕੋਈ ਭਾਂਡੇ ਮਾਂਜਦਾ ਸੀ, ਕੋਈ ਕੁਛ ਕਰਦਾ ਸੀ, ਜਿਵੇਂ ਡਿਊਟੀਆਂ ਲਾਉਂਦਾ ਸੀ ਉੱਥੇ ਲੱਗੇ ਰਹਿੰਦੇ ਸੀ। ਪਿੰਡ ਵੀ ਤਾਂ ਬਹੁਤ ਵੱਡਾ। ਹਾਂ ਬਹੁਤ ਵੱਡਾ ਪਿੰਡ ਹੈ ਜੀ। ਬਾਬੇ ਸਿੰਮੇ ਨੂੰ ਤਾਂ ਬਖਸ਼ ਹੋਈ ਆ, ਜਿੱਥੇ ਵੀ ਤੂੰ ਜਾ ਵੜੇਗਾ ਉੱਥੇ ਤੇਰੇ ਤੇ ਵਕਤ ਪਊਗਾ, ਹਾਂ ਜਾਣਾ ਪਊਗਾ। ਉਹ ਚੋ ਕੱਲੇ ਚੋ ਹੁਣ 22-23 ਪਿੰਡ ਵੱਜ ਗਏ। ਹੁਣ ਵੀ ਮੈਡਮ ਦੇਖੋ ਜਿਹੜੇ ਅਸੀਂ ਕਿਸਾਨ ਆ, ਇਹ ਮਿਸਲਾਂ ਦੀ ਤਰ੍ਹਾਂ ਹੀ ਹੁਣ ਜਿਹੜੀਆਂ ਨੇ ਆਹ ਜੂਨਾਂ ਬਣਾਈਆਂ ਪਿੰਡਾਂ ਦੇ ਵਿੱਚ, ਯੂਨੀਅਨ ਜਿਹੜੀ ਉਹ ਜੂਨ ਆਪਾਂ ਜੂਨ ਬਣਾਈ ਉਹਦੀ, ਇੰਨੇ ਪਿੰਡਾਂ ਦੇ ਵਿੱਚ ਇੰਨੇ ਜੂਨਾਂ ਦੀ ਉਹ ਪ੍ਰਧਾਨ ਹੋਏਗਾ, ਉਹਦਾ ਸਕੱਤਰ ਹੋਏਗਾ, ਉਸ ਉਹ ਪਿੰਡਾਂ ਦੀ ਜਿਹੜੀ ਕਮਾਂਡ ਉਹ ਕਰੇਗਾ। ਜੇ ਕਿਤੇ ਵੀ ਲੋੜ ਪੈਂਦੀ ਉਹ ਇੱਕ ਪ੍ਰਧਾਨ ਨੂੰ ਫੋਨ ਕਰਨਾ, ਉਹਨਾਂ ਨੇ ਉਹ ਸਾਰੇ ਪ੍ਰਧਾਨ ਨੇ ਉਸ ਪਿੰਡ ਦੇ ਸਾਰੇ ਜਿੰਨੇ ਕਿਸਾਨ ਨੇ ਉਹਨਾਂ ਸਾਰਿਆਂ ਨੇ ਇੱਕ ਕਾਲ ਦੇ ਉੱਤੇ ਇਕੱਠਿਆਂ ਹੋ ਕੇ ਅਤੇ ਉਸ ਜਿਹੜੇ ਵੀ ਮੁਸ਼ਕਲ ਦਾ ਉਹ ਟਾਕਰਾ ਕਰਨ ਵਾਸਤੇ ਉਸੇ ਤਰ੍ਹਾਂ ਉਹ ਮਿਸਲਾਂ ਦੀ ਤਰ੍ਹਾਂ ਗੁਰੂਆਂ ਦੇ ਸੰਦੇਸ਼ ਦੇ ਉੱਤੇ ਜਿਹੜਾ ਉਹ ਸਾਰੀਆਂ ਇਹ ਕੰਮ ਜਿਹੜਾ ਚੱਲਣ ਡਿਆ ਅਤੇ ਇਹ ਇਸੇ ਤਰ੍ਹਾਂ ਹੀ ਅਸੀਂ ਚਲਾ ਕੇ ਰੱਖਾਂਗੇ, ਇਹਨੂੰ ਕਦੀ ਫੇਲ ਨਹੀਂ ਹੋਣ ਦਿੱਤਾ ਜਾਏਗਾ। ਐਨਕਾਂ ਲਾ ਲਈਆਂ ਆ ਤਿਆਰੀ? ਹਾਂਜੀ, ਇਹ ਐਨਕਾਂ ਦੀ ਬਿਲਕੁਲ ਤਿਆਰੀ ਹੈ, ਸਾਡੀਆਂ ਅੱਖਾਂ ਜਿਹੜੀਆਂ ਨੇ ਇਹ ਜਿੱਦਣ ਚੱਲਦੇ ਸੀ ਗੋਲੇ, ਇੱਕ ਮਿੰਟ ਦੇ ਵਿੱਚ 100-100 ਗੋਲਾ ਉਹਨਾਂ ਨੇ ਲਾਗਿਆ, ਇੱਕ ਇੱਕ ਮਿੰਟ ਦੇ ਵਿੱਚ ਉਸ ਗੋਲੇ ਸਾਰੇ ਆਹ ਆਪਣੇ ਸਿਰ ਤੋਂ ਦੀ ਲੰਘਾਏ ਆ। ਚਲੋ ਕੁਦਰਤ ਮਹਾਰਾਜ ਦੀ, ਮੇਰੇ ਵੀ ਬਾਂਹ ਦੇ ਕੋਲੋਂ ਦੀ ਲੰਘ ਕੇ ਗਿਆ, ਵੱਜਾ ਨਹੀਂ ਵੈਸੇ ਬਾਂਹ ਦੇ ਵਿੱਚ, ਉਸ ਮੈਂ ਗੱਡੀ ਦੇ ਵਿੱਚ ਹੀ ਖੜ੍ਹਾ ਸੀ, ਉਸ ਗੱਡੀ ਦੇ ਆਸਰੇ ਦੇ ਨਾਲ ਮੈਂ ਉਹ ਬਚਿਆ ਰਿਹਾ ਵਾਂ, ਅਤੇ ਨਹੀਂ ਤਾਂ ਉਹ ਮੈਨੂੰ ਵੀ ਵੱਜ ਸਕਦਾ ਸੀ। ਪਰ ਉਹ ਸਾਰੇ ਦੇ ਸਾਰੇ ਅਸੀਂ ਉਹਨਾਂ ਚਿਰ ਉਹ ਉੱਥੇ ਸਾਰੇ ਆਪਣੇ ਉੱਤੋਂ ਦੀ ਹੰਢਾਏ ਆ, ਅਤੇ ਕਿਸੇ ਗੱਲ ਦਾ ਸਾਨੂੰ ਕੋਈ ਇਸ ਗੱਲ ਦਾ ਭੈ ਨਹੀਂ ਸੀ ਵੀ ਅਸੀਂ ਭੱਜ ਕੇ ਅਤੇ ਪਛਾਂਹ ਬਚ ਕੇ ਭਾਵੇਂ ਚਲੇ ਜਾਈਏ, ਅਤੇ ਸਾਡੇ ਵੀ ਮਗਰੋਂ ਆਪਣੇ ਇਹਨਾਂ ਪ੍ਰਧਾਨਾਂ ਦਾ ਹੁਕਮ ਸੀ ਵੀ ਤਗੜੇ ਹੋ ਕੇ ਕੰਮ ਕਰੋ, ਜਿਹੜਾ ਕਰਨਾ ਉਹ ਬੈਰੀਕੇਡ ਤੋੜਨ ਵਾਸਤੇ ਇੱਕ ਲੇਅਰ ਜਿਹੜੀ ਉਹ ਸਾਰੀ ਖਿੱਚ ਲਿਆਂਦੀ। ਪਿੰਡ ਕਿਹੜਾ? ਸਾਡਾ ਜ਼ਿਲ੍ਹਾ ਗੁਰਦਾਸਪੁਰ ਹੈ ਅਤੇ ਪਿੰਡ ਕਪੂਰਾ, ਨਾਮ ਹਜ਼ੂਰ ਸਿੰਘ ਆ, ਅਤੇ ਮੀਰੀ ਪੀਰੀ ਜੂਨ ਸਾਡਾ ਜਿਹੜਾ ਉਹਦਾ ਨਾਂ ਰੱਖਿਆ ਆਪਣਾ, ਜਿਸ ਤਰ੍ਹਾਂ ਕਿਸੇ ਗੁਰੂ ਮਹਾਰਾਜ ਦੇ ਨਾਂ 'ਤੇ ਜਿਸ ਤਰ੍ਹਾਂ ਮਿਸਲਾਂ ਦਾ ਨਾਂ ਰੱਖਿਆ ਸੀ ਵੀ ਫਲਾਣੀ ਮਿਸਲ ਆ ਫਲਾਣੀ ਮਿਸਲ ਆ, ਇਸੇ ਤਰ੍ਹਾਂ ਜਿਹੜਾ ਉਹ ਆਪਾਂ ਇਹਨਾਂ ਜੂਨਾਂ ਦੇ ਨਾਂ ਰੱਖੇ ਆ ਵੀ ਇਹ ਫਲਾਣੀ ਜੂਨ ਬੀਬੀ ਸੁੰਦਰੀ ਜੀ, ਬਾਬਾ ਤੇਜਾ ਸਿੰਘ ਜੀ, ਬਾਬਾ ਮੱਕਾ ਜੀ, ਉਹਨਾਂ ਬਾਬਿਆਂ ਦੇ ਨਾਂ 'ਤੇ ਜੂਨਾਂ ਦੇ ਨਾਂ ਰੱਖੇ ਆ, ਅਤੇ ਉਹ ਉਸੇ ਤਰ੍ਹਾਂ ਚੱਲ। ਕਿਹੜੀ ਆ? ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ? ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਧੇਰ, ਸਰਵਣ ਸਿੰਘ ਪੰਧੇਰ, ਸਤਨਾਮ ਸਿੰਘ ਪੰਨੂ, ਅੱਗੇ ਜੂਨਾਂ ਦੇ ਨਾਮ ਜਿਹੜੇ ਆ ਮਾਤਾ ਸੁੰਦਰੀ ਜੀ ਦੇ ਨਾਮ 'ਤੇ ਆ ਜਾਂ ਮੀਰੀ ਪੀਰੀ? ਮੀਰੀ ਪੀਰੀ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਦਮਦਮਾ ਸਾਹਿਬ ਨੇ, ਜਿਸ ਤਰ੍ਹਾਂ ਉਹਨਾਂ ਦੇ ਪੜਾਂ ਗੁਰਦੁਆਰਿਆਂ ਦੇ ਨਾਂ 'ਤੇ ਨੇ, ਉਹ ਉਹਨਾਂ ਦੇ ਨਾਂ 'ਤੇ ਜਿਹੜੀਆਂ ਨੇ ਉਹ ਆਪਾਂ ਜਿਹੜੀਆਂ ਨੇ ਜੂਨਾਂ ਬਣਾਈਆਂ ਨੇ। ਇੰਨੇ ਪਿੰਡ ਜਿਹੜੇ ਨੇ ਉਹ ਜੂਨ ਦੇ ਵਿੱਚ ਆਉਂਦੇ ਨੇ, ਕਿਸੇ ਪਿੰਡ ਦੇ ਵਿੱਚ 20 ਜੂਨ ਦੇ ਪਿੰਡ ਆਉਂਦੇ ਨੇ, ਕਿਸੇ 'ਚ 10 ਜੂਨ ਦੇ ਪਿੰਡ ਆਉਂਦੇ ਨੇ, ਉਸੇ ਹਿਸਾਬ ਨਾਲ ਉਹ ਜਿਹੜੀ ਅਗਰਾਈ ਕਰਨੀ ਹੈ। ਉਹਨਾਂ ਨੇ ਜੇ ਆਪਾਂ ਟਰਾਲੀਆਂ ਖੜ੍ਹਦੀਆਂ ਨੇ ਉਸ ਜੂਨ ਨੂੰ ਆਰਡਰ ਕਰ ਦੇਣਾ ਵੀ ਇੰਨੀਆਂ ਟਰਾਲੀਆਂ ਤੁਹਾਡੇ ਪਿੰਡਾਂ ਦੇ ਵਿੱਚੋਂ ਇੰਨੀਆਂ ਨਿਕਲਣੀਆਂ ਚਾਹੀਦੀਆਂ, ਇੰਨੇ ਬੰਦੇ ਤੁਹਾਡੇ ਉੱਥੋਂ ਆਉਣੇ ਚਾਹੀਦੇ ਨੇ, ਉੰਨੀਆਂ ਟਰਾਲੀਆਂ ਹੋਣਗੀਆਂ, ਜਿਹੜਾ ਸਾਨੂੰ ਹੁਕਮ ਕਰ ਦੇਣਾ ਉੰਨੀਆਂ ਟਰਾਲੀਆਂ ਜਿਹੜੀਆਂ ਨੇ ਉਹ ਅਸੀਂ ਆਪਣੀ ਜੂਨ ਦੇ ਵਿੱਚੋਂ ਖੜ੍ਹਦੀਆਂ ਨੇ। ਇਹ ਸਾਰੇ ਬਜ਼ੁਰਗ ਇਸ ਟਰਾਲੀ 'ਚ ਬੈਠੇ ਹੋਏ ਸੀਗੇ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਕੋਈ ਪਟਿਆਲੇ ਤੋਂ ਨੇ, ਕੋਈ ਮਹਿਰਾਜ ਪਿੰਡ ਤੋਂ ਨੇ, ਅਤੇ ਕੋਈ ਅੰਮ੍ਰਿਤਸਰ ਤੋਂ ਜਾਂ ਗੁਰਦਾਸਪੁਰ ਤੋਂ ਆਏ ਹੋਏ ਨੇ। ਸੋ ਇੱਥੇ ਇਕੱਠੇ ਹੋ ਕੇ ਬੈਠੇ ਹੋਏ ਨੇ ਔਰ ਆਪਸ ਵਿੱਚ ਵੀ ਜਿੱਥੇ ਗੱਲਾਂ ਬਾਤਾਂ ਕਰ ਰਹੇ ਨੇ ਉੱਥੇ ਜੋ ਕਿਸਾਨ ਆਗੂਆਂ ਦਾ ਹੁਕਮ ਆਉਂਦਾ ਹੈ ਉਸੇ ਤਰੀਕੇ ਦੇ ਨਾਲ ਅੱਗੇ ਜਾਣ ਦੀ ਤਿਆਰੀ ਵੀ ਜਿਹੜੀ ਆ ਇਹ ਬਜ਼ੁਰਗਾਂ ਦੀ ਹੈਗੀ ਆ। ਚਾਹੇ ਕਿਸੇ ਦੇ ਸਰੀਰ ਦੇ ਵਿੱਚ ਕੋਈ ਮੁਸ਼ਕਲ ਵੀ ਆ, ਕਿਸੇ ਦੇ ਗੋਡੇ ਵੀ ਦੁਖਦੇ ਆ, ਤਾਂ ਵੀ ਕਹਿੰਦੇ ਕਿ ਅਸੀਂ ਅੱਗੇ ਜ਼ਰੂਰ ਜਾਣਾ ਆ, ਬੈਠਣਾ ਆ, ਕਿਉਂਕਿ ਇਹ ਫਸਲਾਂ ਦੀ ਨਹੀਂ ਨਾਲ ਨਸਲਾਂ ਦੀ ਲੜਾਈ ਵੀ ਹੈਗੀ ਆ। ਔਰ ਦੂਜਾ ਬਹੁਤ ਵੱਡੀ ਗੱਲ ਹੈ ਕਿ ਇਹਨਾਂ ਜਿਹੜੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਹਿ ਲਈਏ ਅਸੀਂ, ਤਾਂ ਇਹਦੇ ਵਿੱਚ ਜਿਹੜੇ ਜ਼ੋਨ ਬਣੇ ਹੋਏ ਨੇ ਉਹਦੇ ਨਾਮ ਵੀ ਉਹਨਾਂ ਨੇ ਬਹੁਤ ਸੋਹਣੇ ਦੱਸੇ ਕਿ ਨਾਮ ਜਿਹੜੇ ਉਹ ਸਿੱਖ ਧਰਮ ਨਾਲ ਰਿਲੇਟਡ ਜਿਹੜੇ ਨੇ ਉਹਦੇ ਨਾਲ ਉਹਦੇ ਵਿੱਚੋਂ ਚੁਣ ਕੇ ਲੈ ਗਏ ਨੇ, ਜਿਹਦੇ ਨਾਲ ਕਿ ਇਹ ਖੁਦ ਬ ਖੁਦ ਮਿਸਲਾਂ ਦੇ ਨਾਲ ਰਿਲੇਟ ਕਰਦੇ ਨੇ ਕਿਸਾਨ ਆਪਣੇ ਆਪ ਨੂੰ ਕਿ ਜਿਵੇਂ ਉਦੋਂ ਅਸੀਂ ਜਿਹੜੇ ਸੀਗੇ ਕਿਸਾਨ ਜਿਹੜੇ ਉਦੋਂ ਸਿੰਘ ਜਿਹੜੇ ਇਕੱਠੇ ਹੁੰਦੇ ਸੀ ਕਿ ਇਸੇ ਤਰੀਕੇ ਨਾਲ ਹੁਣ ਵੀ ਅਸੀਂ ਆਪਣੇ ਹੱਕਾਂ ਦੀ ਖਾਤਰ ਇਕੱਠੇ ਹੋ ਕੇ ਜਿਹੜਾ ਵਾ ਉਹ ਲੜਾਈ ਲੜ ਰਹੇ ਹਾਂ। ਹੁਕਮਰਾਨ ਕੋਈ ਵੀ ਹੋ ਸਕਦਾ ਹੈ, ਜਿਹੜਾ ਵੀ ਜ਼ੁਲਮ ਕਰਦਾ ਹੈ ਉਹਦੇ ਖਿਲਾਫ਼ ਪਹਿਲਾਂ ਦੀ ਤਰ੍ਹਾਂ ਹੀ ਸਿੱਖ ਜਿਹੜੇ ਨੇ ਉਹ ਲੜ ਰਹੇ ਨੇ, ਹੁਣ ਇਹ ਕਿਸਾਨ ਜਿਹੜੇ ਆ ਉਹ ਲੜ ਰਹੇ ਨੇ।